ਵੀਰਾ ਚੜਾਇਆ। ਫਿਰ ਲੋਕਾਂ ਨੇ ਯਾਰ ਬਾਬਾ ਗਲਤੀ ਕਰੀ ਗਿਆ, ਇਹ ਤਾਂ ਕੰਮ ਗਲਤ ਸੀ। ਇਸ ਕਰਕੇ ਅਸੀਂ ਹੁਣ ਉਸ ਗਲਤ ਨੂੰ ਗਲਤੀ ਕਰਨਾ, ਕਿਉਂਕਿ ਬਾਬੇ ਨੂੰ ਸਹੀ ਰਹਿਣ ਦੇਣਾ। ਇਹ ਉਹਨਾਂ ਦੀ ਸਿੱਖਿਆ। ਕਿੰਨਾ ਚਿਰ ਸਹੀ ਰਹਿਣਗੇ? ਫਿਰ ਕੋਈ ਫਰਕ ਪੈ ਰਿਹਾ ਬਜ਼ੁਰਗੋ? ਜਾਗਰਤੀ ਆ ਰਹੀ ਬਹੁਤ ਜਲਦੀ ਦੁਨੀਆਂ ਵਿੱਚ, ਬਹੁਤ ਜਲਦੀ ਆ। ਸਾਨੂੰ ਫੋਨ ਆਉਂਦੇ ਹੀ ਤੁਸੀਂ ਜਜਮੈਂਟ ਕਰਦੇ ਨੇ ਵੀ ਲੋਕਾਂ 'ਚ ਬਹੁਤ ਜ਼ਿਆਦਾ ਫਰਕ। ਹਿੰਦੂ ਲੜਕਾ ਇੱਕ ਤੁਹਾਨੂੰ ਹੋਣਾ, ਕੀ ਨਾਮ ਮੰਗੂਗਾ? ਕੀ ਨਾਮ? ਅਮਨਦੀਪ ਜੀ ਦਾ। ਅਮਨਦੀਪ ਸਿੰਘ ਸੁਣਿਓ ਗੱਲ, ਚੰਡੀਗੜ੍ਹ ਦਾ ਰਹਿਣ ਵਾਲਾ, ਲੁਧਿਆਣੇ ਜੋਬ ਕਰਦਾ ਜੀ। ਉਹ ਮੇਰੀ ਫੋਟੋ ਹੁਣੇ ਝੋਲੀ ਮਿਲ, ਉਹਨੇ ਪੱਗ ਬੰਨ੍ਹਣੀ ਸ਼ੁਰੂ ਕਰਤੀ, ਰਾਈਟ? ਅਤੇ ਉਹਦੀ ਵਾਈਫ ਦੇਖੇ, ਤੂੰ ਹੁਣ ਅੱਜ ਤੋਂ ਬਾਅਦ ਝੂਠ ਨਾ ਬੋਲੀ। ਮੈਨੂੰ ਰੋਜ਼ ਪੰਜ ਚਾਰ ਤਾਂ ਫੋਨ ਕਰਨੇ ਕਰਦੇ, ਮੇਰੇ ਕੋਈ ਇੱਕ ਅੱਧਾ ਮਾਹੌਲ ਨਾਲ ਗੱਲ ਹੁੰਦੀ ਹੈ। ਹੁਣ ਆਪਾਂ ਬੈਠੇ ਹਾਂ, ਹੋਇਆ ਫੋਨ ਲਾ ਕੇ ਮੈਂ ਨਹੀਂ ਗੱਲ, ਪਰ ਉਹਨੇ ਉਹਨੂੰ ਪੁੱਛੀ ਜਾਣਾ, ਅੱਛਾ ਇੱਦਾਂ ਫਿਰ ਮੈਂ ਕਿੱਦਾਂ ਕਰਾਂ? ਅੱਛਾ ਫਿਰ ਮੈਂ ਕੀ ਕਰਾਂ? ਕੱਲ੍ਹ ਮੈਨੂੰ ਪੁੱਛਣ ਡਿਆ ਮੈਸੇਜ ਕਰਕੇ, ਦਰਪਣ ਲੈ ਕੇ ਆਉਂਗਾ, ਮੈਸੇਜ ਚੇਪ ਕਰਾਉਣਾ ਜੀ। ਮਤਲਬ ਇਹ ਇਹਨੂੰ ਕਹਿੰਦੇ ਆ, ਹੁਣ ਤੁਹਾਨੂੰ ਪਿਆਸ ਲੱਗੀ ਤੁਸੀਂ ਪਾਣੀ ਮੰਗੋਗੇ ਨਾ, ਤੁਹਾਡੇ ਗਾੜੀ ਉੱਦਾਂ ਲਿਆ ਕੇ ਪਾਣੀ ਰੱਖਦੇ ਤੁਸੀਂ ਪੀਣਾ ਨਹੀਂ। ਵੇਣ ਗਾਹਕ ਗੁਣ ਵਿੱਚ ਇਹ ਤੌਗਣ ਸਹਿਕ ਹੋ ਜਾਏ, ਗਾਹਕ ਬਣਿਆ ਜਾਂਦਾ, ਗਾਹਕ ਬਣਿਆ ਨਹੀਂ ਜਾਂਦਾ। ਉਹ ਤਾਂ ਚਾਹੂਗਾ ਪਹਿਲੇ ਦੋ ਤਿੰਨ ਘਰ ਹੀ ਮੇਰੇ ਕੋਲ ਸਾਰੀ ਸਬਜ਼ੀ ਲੈ ਜਾਣ, ਮੈਂ ਵਿਹਲਾ ਹੋ ਜਾਵਾਂ। ਜਿਹੜਾ ਹੋਕਾ ਦੇਈ ਜਾਂਦਾ, ਜਿੱਦਾਂ ਗਾਜਰਾਂ ਲਓ, ਗੋਭੀ ਲਓ, ਦਿੰਦਾ ਨਾ। ਇੱਕ ਬੀਬੀ ਅੰਦਰੋਂ ਦਰਵਾਜ਼ਾ ਖੋਲ੍ਹ ਕੇ ਪੁੱਛਦੀ ਆ, ਵੀਰੇ ਮਟਰ ਕਿੱਦਾਂ, ਆਲੂ ਕਿੱਦਾਂ? ਉਹ ਦੱਸਦਾ ਵੀ ਇੰਨੇ ਰੁਪਈਏ ਨਾਲ ਇਮੋਸ਼ਨਲ ਬਲੈਕਮੇਲ ਵੀ ਬੀਬੀਆਂ ਕਰਦੀਆਂ। ਵੇਲਾ ਇੰਨਾ ਰੇਟ ਲਾਉਣਾ ਤੇਰੀ ਮਰਜ਼ੀ ਆ, ਸਾਗ ਧਰਿਆ ਉਦਾਂ ਹੀ, ਮੇਰੇ ਕੋਲ ਗਾਹਕ ਨਹੀਂ ਆਈ। ਜੋ ਇਹ ਕਹਿੰਦੇ ਰੇਟ, ਉਹਨੂੰ ਪਤਾ ਆਖਰੀ ਫੇਰਾ ਇਹਨੇ ਘਰ ਜਾ ਕੇ ਬਈ ਹੋ ਜਾਣੀ ਆ, ਭੜ ਕੇ ਦੇ ਜਾਣੀ ਆ। ਮੈਨੂੰ ਕਹਿੰਦੇ ਇਮੋਸ਼ਨਲ, ਉਹਨੂੰ ਇੱਦਾਂ ਕਰ, ਸਾਗ ਧਰਿਆ, ਸਰਗਮ ਧਰਿਆ ਨਹੀਂ, ਵੇਲਾ ਤੇਰੀ ਮਰਜ਼ੀ, ਉਹ ਆਉਂਦਾ ਚਲੋ ਚੁੱਕੋ।